पंजाब दे विच साडे मानयोग मुख्यमंत्री साहब सरदार भगवंत सिंह मान ते साडे मानयोग डीजीपी साहब श्री गौरव यादव जी उन्हां दी अगवाई दे विच पंजाब पुलिस ने बहुत वधिया काम कीता है। जिहदे च पहला मैं कुछ क्राइम दा डाटा शेयर करांगा जिहड़े कि मेन फोकस जिहदे ते हुंदा जिहड़ा कि हीनस क्राइम दा डाटा है। उहदे च मर्डर दे जिहड़े केसिस ने पंजाब दे विच उहदे च काफ़ी गिरावट आई है। 2021 दे विच 723 केस दर्ज होए सी मर्डर दे जिहड़े कि 2022 दे विच 656 केस दर्ज होए आ मर्डर दे। इस तरह अटैम्प्ट टू मर्डर दे जिहड़े 2021 दे विच 926 केस दर्ज होए सी और 2022 दे विच 910 केस दर्ज होए आ। किडनैपिंग दे जिहड़े आ 2021 दे विच 1787 केस दर्ज होए सी और 2022 दे विच 1651 केस दर्ज होए आ। सो मर्डर दे केसिस दे विच 67 केसिस दी गिरावट आई है, घट जिहड़े आ ओह मर्डर होए आ 2022 दे विच। इसे तरह अटैम्प्ट टू मर्डर जिहनूं 307 दे विच आपां दर्ज करदे आ उहदे च 16 केस घट दर्ज होए आ और किडनैपिंग एंड अबडक्शन दे जिहड़े ने 136 केस जिहड़े आ घट दर्ज होए आ। सिमिलरली NDPS एक्ट दे जिहड़े केस आ उहदे च काफ़ी वाधा होया, 12202 केस दर्ज होए आ जिहड़े कि पिछले साल 9972 केस दर्ज हुए सी। सो NDPS एक्ट के केसों के 2230 केसा का जोड़ा वाधा होया है वो बिकॉज ऑफ मोर इनफोर्समेंट ते जोड़ी इफेक्टिव रिकवरी हुई है पंजाब दे विच। सिमिलरली जोड़ा साडा एक स्पैशलाइज्ड विंग बनया है इंटरनल सिक्योरिटी का एंड काउंटर इंटैलीजेंस का, उन्होंने बहुत वधिया काम किया 2022 दे विच। जिहड़ा टैरोरिस्ट दे अगेंस्ट पंजाब पुलिस ने एक्ट किया उहदे विच 18 मोड्यूल्स बस्ट किए आ टैरोरिस्ट दे, जिहदे 119 जिहड़े ने टैरोरिस्ट पब्लिक एंटी नैशनल एलीमेंट्स जिहड़े ने जिन्हां नूं अरैसट किया 119 टैरोरिस्ट फड़े आ जिहड़े, और 43 राइफल्स जिहड़ियां ने उह सीज़ कीतियां जिहदे विच AKSV आ, MP5 आ, MP9 आ और .315 बोर दीआं राइफल्स आ। 13 टिफन IDs जिहड़े ने वो सीज़ किए गए है, 220 पिस्टल उबलीक रिवॉल्वर जिहड़े ने वो फड़े गए इस टाइम के दौरान, और बहुत वड्डी मात्रा दे विच जिहड़ा RDX आ 24 किलो 400 ग्राम जिहड़ा RDX आ वो साडा जिहड़ा इंटरनल सिक्योरिटी विंग आ उन्होंने ये फड़िया वा, जिहदे नाल बहुत काफ़ी सारे जिहड़े वड्डे इंसीडेंट्स जिहड़े प्रिवेंट होए आ बिकॉज ऑफ दिस। उस तो बाद ड्रोनस जिहड़े ने वो इस साल जिहड़ियां ने 244 साइटिंग्स जिहड़ियां ने ड्रोनस दीआं देखियां गईआं, जिहदे चों 23 ड्रोन जिहड़े आ वो मार गिराए गए आ BSF वल्लों, जिहदे विच पंजाब पुलिस दे नाल एक्टिवली कोआर्डीनेशन दे विच जिहड़ा वा जॉइंट ऑपरेशन जिहड़े कीते गए आ BSF वल्लों जॉइंट। सिमिलरली इस साल दे विच 6 अप्रैल 2022 दे विच एक एंटी गैंगस्टर टास्क फोर्स बनाई गई सी जिहदे विच एक ADGP लेवल दे ऑफिसर नूं इह जिहड़े हैड करदे आ जिहड़े इस एंटी गैंगस्टर टास्क फोर्स नूं, उस टास्क फोर्स दा जिहड़ा मेन मंतव सीगा उह गैंगस्टर्स दे खिलाफ एक्शन लेना सीगा, और उन्हां ने डिस्ट्रिक्ट पुलिस दे नाल मिल के काफ़ी वड्डे ऑपरेशन्स भी कीते और बहुत सारे गैंगस्टर्स नूं फड़िया जिहदे विच टोटल जिहड़े ने 428 हार्ड कोर जिहड़े क्रिमिनल्स आ गैंगस्टर्स आ वो एंटी गैंगस्टर टास्क फोर्स ने कोऑर्डिनेशन विद डिस्ट्रिक्ट पुलिस फड़े आ, जिहदे तों 112 जिहड़े ने वो एंटी गैंगस्टर टास्क फोर्स ने फड़े आ और 316 जिहड़े ने वो डिस्ट्रिक्ट पुलिस ने फड़े आ। दो गैंगस्टर जिहड़े ने जिहड़े कि एक बहुत वड्डे क्राइम दे विच इनवॉल्व सीगे उन्हां नूं इस समय के दौरान न्यूट्रलाइज किया गया। 34 जिहड़े ने मॉड्यूल्स बस्ट किए गए डिस्ट्रिक्ट जिहड़े AGTF वल्लों और 77 मॉड्यूल जिहड़े बस्ट किए गए डिस्ट्रिक्ट पुलिस वालों। सो टोटल 111 मॉड्यूल्स गैंगस्टर ते बस्ट किए गए जिहदे च 428 गैंगस्टर जिहड़े ने अरैसट होए इहदे विच। वड्डी मात्रा दे विच जिहड़े वैपन रिकवर किए गए एंटी गैंगस्टर टास्क फोर्स वालों जिहदे विच टोटल 411 वैपन रिकवर किए जिहदे चों 394 रिवॉल्वर उबलीक पिस्टल्स ने और 17 जिहड़ियां ने ओह राइफल्स फड़ियां गईआं। व्हीकल्स 97 रिकवर किए और एंटी गैंगस्टर टास्क फोर्स ने 44 किलोग्राम जी हैरोइन भी रिकवर की और 1,30,00,000 की जी ड्रग मनी रिकवर की गई एंटी गैंगस्टर टास्क फोर्स।
फिर जरा ड्रग्स के खिलाफ अपना स्पैशल कैंपेन चलाया जरा सारे ने जिला पुलिस एस टी एफ एस एस ओ सी जो स्पैशलाइज विंग ने काफ़ी वधिया काम किया जिद टोटल 12,022 जी एफ आई आर जिदा मैं दसिया दर्ज की गई है और 16,798 जड़े ने वो टोटल अक्यूज ड्रग्स के अक्यूज अरेस्ट किए गए जिद 1374 कमर्शियल क्वानिटी के एफ आई आर ने और 2316 जो बड़े स्मगलर अरेस्ट किए गए इस तरह मीडियम 2316 सब तो वह एफ आई आर दर्ज हुई एन डी पी एस एक्ट के अमृतसर कमिश्नरेट दर्ज हुई 785 एफ आई आर फिरोजपुर के 785 एफ आई आर दर्ज हुई और लुधियाना कमिश्नरेट 670 एफ आई आर दर्ज हुई कमर्शियल क्वानिटी दियाँ जो आप गल करते हैं तो सब तो वह 112 एफ आई आर एस टी एफ वालों दर्ज की गई 109 बठिंडा पुलिस वालों की गई 102 जड़िया ने पटियाला पुलिस वालों की जी ड्रग्स की रिकवरी हुई सारे पंजाब दे विच वो टोटल जी हैरोइन की रिकवरी है 729 किलो की इफेक्टिव रिकवरी हुई है जिदे 582 किलो जी विद इन स्टेट फड़ी गई और 147.5 किलो जी वो दो कंसाइनमेंट जगह एक गुजरात के एक महाराष्ट्र के सो टोटल 729 किलो की रिकवरी जी पंजाब पुलिस ने की हैरोइन की ओपीएम की 690 किलो की रिकवरी की है पॉपी हस्क की जी 51,826 किलोग्राम की रिकवरी है गांजा की 1396 किलोग्राम की रिकवरी है चरस की 31 किलो की रिकवरी है भंग और सुलपा जोड़ा है वो 19 किलो तो 32 किलो रिस्पैक्टिवली रिकवरी है काफ़ी वही मात्रा के मैडिकल ड्रग्स फड़े गए जिद 60,13,150 अलग अलग यूनिट्स जिद इंजैक्शन टैबलेट्स कैप्सूल सिरप्स 60,13,150 पीओज और अबसकॉन्डर के खिलाफ आप स्पैशल कैंपेन चलाया शुरू तो ही चल रहा है 1 जनवरी तो लैके हूँ तक 955 जो पीओ ने ड्रग्स के वो फड़े गए और 11,59,20,566 जी ड्रग मनी रिकवर की गई है पुलिस के वालों और 337 वहीकल जोड़े ने वो सीज किए गए सो ये मेन रिकवरी पंजाब पुलिस ने की इस तो अलावा कुछ वेलफेयर मैजर लए गए जरा गवर्नमेंट ने जरा वेलफेयर का फंड हों पंजाब पुलिस का 10 करोड़ तो बढ़ा के उन्होंने 15 करोड़ किया इस बार और जी एक्स ग्रेसिया ग्रांट जी वो किसी पुलिस ऑफिसर के मार्टरडम से जी मिलती सी पहला 20 लाख रुपया सी जी हम 1 करोड़ रुपया कर दी है और इस तो अलावा 1,01,00,000 रुपया जोड़ा है वो एच डी एफ सी बैंक उसके वालों भी दिता जाता है सो किसी भी मार्टर के केस के हूँ पंजाब गवर्नमेंट वालों टोटल 2 करोड़ की जी राशि दी जाती है जिस तरह पिछले सीनियर कॉन्सटेबल मनदीप सिंह जोड़ा शहीद होया परिवार को भी 2 करोड़ रुपया दिता सो ये अगे तो जी राशि है फिक्स कर दी गई है 20 लाख तो बढ़ा के 1 करोड़ रुपया कर दी गई है ट्रैफिक पुलिस ने भी काफ़ी वधिया काम किया है वो जी क्वेंटिफाइबल तो दसनयोग है कि पिछले साल 3930 के आस पास टोटल एक्सीडेंट्स हुए थे 2021 जिसे डैथ्स हुई 3930 के आस पास डैथ्स हुई 2021 जीडिया के 2022 के करीब 2900 के आस पास डैथ्स हुई हैं सो सबसटेंशियल जरा डिक्रीज आया वो और साढ़े ए डी जी पी ट्रैफिक जोड़े उन्होंने सुपरविजन एक ट्रैफिक रिसर्च सेंटर काम कर रहे हैं जिदे प्राइवेट एक्सपर्ट्स एंगेज किया गया है वो अलग अलग जगह के उत्ते पूरा हॉटस्पॉट्स जो एक्सीडेंटल हॉटस्पॉट्स है उन्होंने स्टडी कर रहे हैं उस डाटा नू सिंक्रोनाइज किया जा रहा है जोड़ा अपना CCTNS का एक्सीडेंट्स का डाटा होंगे सो एक्सीडेंट्स जोड़िया एफ आई आर का उत्तों सिंक्रोनाइज करके ये एनालिसिस किया जा रहा है किड़े एरिया का जितने ज़्यादा एक्सीडेंट्स होंगे सिमिलरली जी सा हाईवे पेट्रोलिंग है जी वो भी इफेक्टिव किया जा रहा है वो नवे वहीकल्स का प्रपोजल जरा चलाया गया वा सो पुलिस का जितने क्राइम के अगेंस्ट फोकस आ क्राइम को प्रिवेंट करने के अगेंस्ट गैंगस्टर्स के अगेंस्ट टैररिस्ट के अगेंस्ट स्मगलर्स के अगेंस्ट नाल ही लोगों की सेफ्टी के वास्ते एक्सीडेंटल डैथ को प्रिवेंट करना जोड़ा सा ट्रैफिक विंग आ उन्होंने होर स्ट्रीमलाइन करना होर स्ट्रेंथन करना
ਜ਼ਿਲ੍ਹਾ ਪੁਲਿਸ ਦੇ ਵਿੱਚ ਵੀ ਜਿਹੜੇ ਵਹੀਕਲਸ ਆ ਜਿਹੜੇ ਐਕਸੀਡੈਂਟ ਪ੍ਰੀਵੈਂਸ਼ਨ ਦੇ ਵਿੱਚ ਹੈਲਪ ਕਰਦੇ ਆ ਉਸ 'ਤੇ ਵੀ ਫੋਕਸ ਕੀਤਾ ਜਾ ਰਿਹਾ। ਇਹਦੇ ਨਾਲ ਨਾਲ ਜਿੱਦਾਂ ਆਪਾਂ ਪਿੱਛੇ ਦੇਖਿਆ ਕਿ ਡਰੰਕਨ ਡਰਾਈਵਿੰਗ ਦੇ ਉੱਤੇ ਬੜਾ ਫੋਕਸ ਕੀਤਾ ਗਿਆ ਸੀਗਾ ਕਿ ਮੈਰਿਜ ਪੈਲੇਸਿਸ ਦੇ ਬਾਹਰ ਜਾਂ ਜਿੱਥੇ ਲੋਕ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਦੀ ਜਿੱਥੇ ਪੋਸੀਬਿਲਿਟੀ ਆ ਉਸ 'ਤੇ ਵੀ ਫੋਕਸ ਕੀਤਾ ਜਾ ਰਿਹਾ। ਐਲਕੋਮੀਟਰ ਜਿਹੜੇ ਨੇ ਵੱਡੀ ਮਾਤਰਾ ਦੇ ਵਿੱਚ ਪਰਚੇਜ਼ ਕੀਤੇ ਜਾ ਰਹੇ ਆ ਤਾਂ ਜੋ ਜ਼ਿਲ੍ਹਿਆਂ ਦੇ ਵਿੱਚ ਵੱਧ ਤੋਂ ਵੱਧ ਐਲਕੋਮੀਟਰ ਦਿੱਤੇ ਜਾਣ ਜਿਹਦੇ ਨਾਲ ਜ਼ਿਲ੍ਹਾ ਪੁਲਿਸ ਜਿਹੜੀ ਆ ਇਫੈਕਟਿਵ ਚੈਕਿੰਗ ਕਰ ਸਕੇ ਕਿਉਂਕਿ ਕਾਫੀ ਕੇਸਿਸ ਦੇ ਵਿੱਚ ਦੇਖਣ 'ਚ ਆਇਆ ਹੈ ਕਿ ਐਕਸੀਡੈਂਟ ਦਾ ਜਿਹੜਾ ਕਾਰਨ ਆ ਉਹ ਓਵਰ ਸਪੀਡ ਦੇ ਨਾਲ ਨਾਲ ਡਰੰਕਨ ਡਰਾਈਵਿੰਗ ਵੀ ਬਹੁਤ ਵੱਡਾ ਕਾਰਨ ਆ। ਸੋ ਇਹ ਉਹ ਕਰੀਬ ਅਸੀਂ ਹਰ ਜ਼ਿਲ੍ਹੇ ਵਾਸਤੇ ਅਲੱਗ ਅਲੱਗ ਜਿੱਦਾਂ ਵੱਡਾ ਜ਼ਿਲ੍ਹਾ ਹੈ ਉਹਦੇ ਵਾਸਤੇ ਘੱਟ ਨੇ ਛੋਟੇ ਜ਼ਿਲ੍ਹੇ ਵਾਸਤੇ ਜ਼ਿਆਦਾ ਨੇ ਕਰੀਬ 2200 ਦੇ ਆਸ ਪਾਸ ਜਿਹੜੇ ਐਲਕੋਮੀਟਰ ਆ ਉਹ ਨਵੇਂ ਪਰਚੇਜ਼ ਕਰਨ ਦਾ ਪ੍ਰਪੋਜ਼ਲ ਜਿਹੜਾ ਅਸੀਂ ਬਣਾਇਆ ਆਲਰੇਡੀ ਜ਼ਿਲ੍ਹਿਆਂ ਦੇ ਕੋਲ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗੇ ਆ ਬਟ ਇਹ ਹੈਗਾ ਕਿ ਉਹਨਾਂ ਨੂੰ ਅਲਟਰਾ ਮਾਡਰਨ ਟੈਕਨੋਲੋਜੀ ਜਿਹਦੇ ਵਿੱਚ ਸਾਰਾ ਕੁਛ ਹੋਵੇ ਉਹ ਪਰਚੇਜ਼ ਕਰਕੇ ਦਿੱਤੇ ਜਾਣ। ਸੋ ਉਸਦੇ ਉੱਤੇ ਵੀ ਪੂਰਾ ਪੂਰਾ ਫੋਕਸ ਆ। ਸੋ ਇਹ ਸਾਡਾ ਜਿਹੜਾ ਹੈ ਪਿਛਲਾ ਸਾਲ ਮੈਂ ਕਹੂੰਗਾ ਕਿ ਕੁਛ ਅਨਫੋਰਚੁਨੇਟ ਇੰਸੀਡੈਂਟਸ ਜ਼ਰੂਰ ਹੋਏ ਆ 2022 ਦੇ ਵਿੱਚ ਪਰ ਸਾਰੇ ਦੇ ਸਾਰੇ ਇੰਸੀਡੈਂਟਸ ਆ ਚਾਹੇ ਉਹ ਆਪਾਂ ਜਦੋਂ ਆਪਾਂ ਲਿਸਟ ਆਊਟ ਕਰਦੇ ਹਾਂ RPG ਦਾ ਅਟੈਕ ਹੋਇਆ ਮੋਹਾਲੀ ਦੇ ਵਿੱਚ ਸਰਹਾਲੀ ਦੇ ਵਿੱਚ ਤਰਨ ਤਾਰਨ ਦੇ ਵਿੱਚ ਹੋਇਆ ਜਾਂ ਬਹੁਤ ਹੀ ਅਨਫੋਰਚੁਨੇਟ ਇੰਸੀਡੈਂਟ ਜਿਹੜਾ ਸਿੱਧੂ ਮੂਸੇਵਾਲਾ ਉਹਨਾਂ ਦਾ ਜਿਹੜਾ ਮਰਡਰ ਹੋਇਆ ਜਾਂ ਫਰੀਦਕੋਟ ਦੇ ਵਿੱਚ ਪ੍ਰਦੀਪ ਕੁਮਾਰ ਦਾ ਮਰਡਰ ਹੋਇਆ ਨਕੋਦਰ ਦੇ ਵਿੱਚ ਮਰਡਰ ਹੋਇਆ ਉਹ ਸਾਰੇ ਕੇਸਿਸ ਪੰਜਾਬ ਪੁਲਿਸ ਨੇ ਵਿਦ ਦੀ ਹੈਲਪ ਆਫ ਵਿਦ ਦੀ ਕੋਆਰਡੀਨੇਸ਼ਨ ਆਫ ਜਿੰਨੇ ਸਾਡੇ ਵਿੰਗਸ ਆ ਉਹਨਾਂ ਦੇ ਨਾਲ ਔਰ ਸੈਂਟਰਲ ਏਜੰਸੀਜ਼ ਦੇ ਨਾਲ ਬਾਕੀ ਦੂਸਰੀਆਂ ਸਟੇਟਸ ਦੀ ਪੁਲਿਸ ਦੇ ਸਹਿਯੋਗ ਦੇ ਨਾਲ ਬਹੁਤ ਇਫੈਕਟਿਵਲੀ ਹੈਂਡਲ ਕਰਕੇ ਸਾਰੇ ਇੰਸੀਡੈਂਟਸ ਟਰੇਸ ਵੀ ਕੀਤੇ ਆ ਔਰ ਜਿਹੜੇ ਪ੍ਰਾਇਮਰੀ ਜਿਹੜੇ ਕੇਸਿਸ ਆ ਉਹਨਾਂ ਦੇ ਵਿੱਚ ਚਲਾਨ ਜਿਹੜਾ ਕੋਰਟ ਦੇ ਵਿੱਚ ਚਲਾ ਗਿਆ। ਫਰਦਰ ਜਿਹੜਾ ਪ੍ਰੋਸੀਕਿਊਸ਼ਨ ਦੇ ਉੱਤੇ ਪ੍ਰੋਪਰ ਕਾਰਵਾਈ ਕਰਕੇ ਇਨਸ਼ੋਰ ਵੀ ਕੀਤਾ ਜਾਏਗਾ ਕਿ ਉਹਨਾਂ ਕੇਸਿਸ ਦੇ ਵਿੱਚ ਕਨਵਿਕਸ਼ਨ ਵੀ ਹੋਵੇ। ਔਰ ਦੂਸਰਾ ਜਿਹੜਾ ਹਿਊਮੈਨੀਟੇਰੀਅਨ ਅਪਰੋਚ ਜਿਹੜੀ ਇਹਦੇ ਵਿੱਚ ਆਪਾਂ ਦੇਖਣ ਚਾਹੀਏ ਆ ਕਿ ਯੂਵੇਨਾਈਲ ਸੀਗੇ ਜਿਹਨਾਂ ਦਾ ਕੋਈ ਕਸੂਰ ਨਹੀਂ ਸੀਗਾ ਜਿਹਨਾਂ ਨੂੰ ਇਹ ਨਹੀਂ ਸੀ ਪਤਾ ਉਹ ਕੀ ਕਰ ਰਿਹਾ ਤਰਨ ਤਾਰਨ ਪੁਲਿਸ ਨੇ ਵੇਰੀਫਾਈ ਕਰਕੇ ਕੁਛ ਯੂਵੇਨਾਈਲ ਜਿਹੜੇ ਸੀਗੇ ਉਹਨਾਂ ਨੂੰ ਵਾਰਨ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਉਹ ਕਿਸ ਕ੍ਰਾਈਮ ਦਾ ਪਾਰਟ ਬਣ ਜਾ ਰਹੇ ਆ ਕੋਈ ਇੱਕ ਜਗ੍ਹਾ ਤੋਂ ਚੀਜ਼ ਚੁੱਕੀ ਕਿਸੇ ਨੂੰ ਦੇ ਦਿੱਤੀ ਐਂਡ ਉਹਦੇ ਵਿੱਚ ਕੋਈ ਵੀ ਵੈਪਨਰੀ ਨਹੀਂ ਸੀਗੀ ਉਹਦੇ 'ਤੇ ਹਿਊਮੈਨੀਟੇਰੀਅਨ ਅਪਰੋਚ ਵੀ ਪੰਜਾਬ ਪੁਲਿਸ ਨੇ ਦਿਖਾਈ ਹੈ। ਸੋ ਓਵਰਆਲ ਜਿਹੜਾ ਬਹੁਤ ਵਧੀਆ ਕੰਮ ਕੀਤਾ ਪੁਲਿਸ ਨੇ ਔਰ ਪਬਲਿਕ ਵੱਲੋਂ ਵੀ ਮੈਂ ਬਹੁਤ ਧੰਨਵਾਦੀ ਹਾਂ ਪੰਜਾਬ ਦੀ ਸਾਰੀ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ ਚਾਹੇ ਉਹ ਬਾਰਡਰ ਏਰੀਆਜ਼ ਦੇ ਵਿੱਚ ਹੋਵੇ ਬਾਰਡਰ ਏਰੀਆਜ਼ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ ਗਈਆਂ ਆਪਣਾ 553 ਕਿਲੋਮੀਟਰ ਦਾ ਇੰਟਰਨੈਸ਼ਨਲ ਬਾਰਡਰ ਆ ਲੋਕਾਂ ਨੇ ਬੜਾ ਸਹਿਯੋਗ ਦਿੱਤਾ। ਜੇ ਆਪਾਂ 23 ਡਰੋਨਸ ਦੀ ਗੱਲ ਕਰਦੇ ਹਾਂ ਜਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਡਰੱਗਸ ਫੜੇ ਗਏ ਆ ਖਾਸ ਕਰਕੇ ਫਾਜ਼ਿਲਕਾ ਦੇ ਏਰੀਆ ਦੇ ਵਿੱਚ ਉਹਦੇ 'ਚ ਵੀ ਪਬਲਿਕ ਦਾ ਭਰਪੂਰ ਯੋਗਦਾਨ ਰਿਹਾ ਔਰ ਪੰਜਾਬ ਦੇ ਵਿੱਚ ਵੀ ਪੂਰੇ ਪੰਜਾਬ 'ਚ ਅਲੱਗ ਅਲੱਗ ਜਗ੍ਹਾ ਤੋਂ ਬਹੁਤ ਪਬਲਿਕ ਦਾ ਸਹਿਯੋਗ ਰਿਹਾ। ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਮੇਜਰ ਲੋਅ ਐਂਡ ਆਰਡਰ ਇੰਸੀਡੈਂਟ ਨਹੀਂ ਹੋਇਆ ਜਿਹਦੇ ਵਿੱਚ ਕੋਈ ਪਬਲਿਕ ਦਾ ਜਾਨੀ ਜਾਂ ਮਾਲੀ ਨੁਕਸਾਨ ਹੋਇਆ ਹੋਵੇ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ 2022 ਦੇ ਵਿੱਚ ਪਬਲਿਕ ਤੋਂ ਭਰਪੂਰ ਜਿਹੜਾ ਸਹਿਯੋਗ ਮਿਲਿਆ ਉਹੀ ਅਸੀਂ ਐਕਸਪੈਕਟ ਕਰਾਂਗੇ 2023 ਦੇ ਵਿੱਚ ਵੀ ਸਹਿਯੋਗ ਮਿਲੇ ਔਰ ਸਭ ਤੋਂ ਵੱਧ ਧੰਨਵਾਦੀ ਮੈਂ ਮੀਡੀਆ ਦਾ ਹਾਂ। ਮੀਡੀਆ ਵੱਲੋਂ ਬਹੁਤ ਸਹਿਯੋਗ ਮਿਲਿਆ ਪੰਜਾਬ ਪੁਲਿਸ ਨੂੰ। ਆਪਾਂ ਜਿਹੜੀ ਇਹ ਵੀਕਲੀ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਸੀਗੀ ਉਹਦਾ ਲੋਕਾਂ ਤੱਕ ਜਿਸ ਤਰ੍ਹਾਂ ਪਹੁੰਚੀ ਔਰ ਲੋਕਾਂ ਦੇ ਵੱਲੋਂ ਜਦੋਂ ਆਪਾਂ ਕਿਸੇ ਤੱਕ ਇਨਫੋਰਮੇਸ਼ਨ ਪਹੁੰਚਾਉਂਦੇ ਹਾਂ ਬਰਾਬਰ ਦਾ ਰਿਸਪੋਂਸ ਉਦੋਂ ਆਉਂਦਾ। ਸੋ ਮੈਂ ਆਪਣੇ ਮੀਡੀਆ ਦੇ ਸਾਰੇ ਸਾਥੀਆਂ ਦਾ ਕਿਉਂਕਿ ਸਭ ਤੋਂ ਉੱਪਰ ਦੇ ਸਾਰੇ ਜਿਹੜਾ ਜੋ ਆਪਾਂ ਕਰ ਰਹੇ ਹਾਂ ਜਾਂ ਪ੍ਰੈਸ ਕਾਨਫਰੰਸ ਕਰਦੇ ਹਾਂ ਹਰ ਹਫ਼ਤੇ ਜਾਂ ਅੱਜ ਕਰ ਰਹੇ ਹਾਂ ਸਭ ਤੋਂ ਵੱਧ ਯੋਗਦਾਨ ਤੁਹਾਡਾ। ਸੋ ਮੈਂ DGP ਸਾਹਿਬ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਡਾ ਬਹੁਤ ਧੰਨਵਾਦੀ ਹਾਂ ਔਰ ਮੈਂ ਉਮੀਦ ਕਰਦਾ ਜਿੱਦਾਂ 2022 ਦੇ ਵਿੱਚ ਆਪਾਂ ਮਿਲ ਕੇ ਇਫੈਕਟਿਵ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚਾਈ ਹੈ ਆਪਾਂ ਇਫੈਕਟਿਵਲੀ ਕੰਮ ਕੀਤਾ ਹੈ ਪੁਲਿਸ ਨੇ ਲੋਕਾਂ ਤੱਕ ਇਨਫੋਰਮੇਸ਼ਨ ਵੀ ਪਹੁੰਚਾਈ ਇਫੈਕਟਿਵਲੀ ਕੰਮ ਵੀ ਕੀਤਾ ਲੋਅ ਐਂਡ ਆਰਡਰ ਮੇਨਟੇਨ ਕੀਤਾ ਪੰਜਾਬ 'ਚ ਪੀਸ ਮੇਨਟੇਨ ਕੀਤੀ ਬਾਹਰ ਦੀਆਂ ਤਾਕਤਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਈ ਤਰ੍ਹਾਂ ਦੇ ਇੰਸੀਡੈਂਟਸ ਕੀਤੇ ਪਰ ਕਮਿਊਨਲ ਹਾਰਮਨੀ ਪੰਜਾਬ ਦੇ ਵਿੱਚ ਬਣੀ ਰਹੀ ਇਹੀ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਾਲ ਦੇ ਵਿੱਚ ਵੀ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇਗਾ ਔਰ ਲੋਕਾਂ ਵੱਲੋਂ ਵੀ ਔਰ ਤੁਹਾਡੇ ਵੱਲੋਂ। ਸੋ ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ। ਦੇਖੋ ਇਹਦੇ ਵਿੱਚ ਜਿਹੜਾ ਹੁਣ ਰੀਸੈਂਟਲੀ ਜਦੋਂ ਇੰਸੀਡੈਂਟ ਹੋਇਆ ਸੀਗਾ ਨਾ ਜੀ ਆਪਣਾ ਤਰਨ ਤਾਰਨ ਵਾਲਾ ਇੰਸੀਡੈਂਟ ਹੋਇਆ ਸੀਗਾ ਉਸ ਤੋਂ ਬਾਅਦ ਸਾਰੇ SSPs ਨੂੰ CPs ਨੂੰ DGP ਸਾਹਿਬ ਨੇ ਕਿਹਾ ਸੀਗਾ ਕਿ ਤੁਸੀਂ ਆਪਣਾ ਪੂਰਾ ਅਨੈਲਿਸਿਸ ਕਰੋ ਬਿਲਡਿੰਗ ਨੂੰ ਕਿੱਦਾਂ ਸਟਰੈਂਥਨ ਕਰਨਾ ਹੈ ਤੁਸੀਂ ਆਪਣੇ ਨੂੰ
और थाने च किसी भी तरह का इंफ्रास्ट्रक्चर चाहिए हो, चाहे वह टेलीफोन की गल करती है, वायरलैस की गल की है, सो वो सारी रिक्वायरमेंट्स आ रही हैं। बहुत सारे जिले तो अजे तक इंफ्रास्ट्रक्चर रिलेटिड रिक्वायरमेंट्स आई हैं जिसे तुरंत जो फंड्स भी दिए गए हैं और वो काम स्टार्ट भी तुम देखा होना है, काफ़ी कवरेज भी आप देखी मीडिया के दे भी कि काफ़ी जगह पर काम हो रहा है। जिहड़ियां ये चीज़ा वॉकी टॉकी है, वॉकी टॉकी सेंट्रलाइज साड़ी परचेजिंग है, सफिशेंट है जे किसी थाने कुछ घाट होएगी उन्होंने तो असं रिक्वायरमेंट ले लेंगे, बट साढ़े को हैडक्वाटर से सफिशेंट वॉकी टॉकीज अवेलेबल ने जिथे किसी को जरूरत होएगी उत्थे प्रोवाइड भी किया टेक्नोलॉजी जिहड़ी है डिवेलपिंग स्टेज दे उत्ते है। उहदे विच पंजाब वल्लों असीं भी अपने तीन ऑफिसर्स दी एक टीम बनाई सी, उन्होंने पूरा स्टडी किया, अलग अलग इंस्टीट्यूट्स दे विच गए, वो अलग अलग एजेंसीज नू जिदा इवन TVRL या बाकी एजेंसीज जिहड़ियां टेक्नोलॉजी हैंडल करदियां ने डिफेंस रिलेटेड सारे नू मिले आ, और उहदे विच असीं बकायदा एक डॉक्यूमेंटेशन की है उहदी तां जो, और उहदे विच सेंटर वालों भी भरपूर योगदान है, उहदे विच BSF भी इस ते काम कर रही है, सेंट्रल गवर्नमेंट भी इस ते काम कर रही है, और मैनू पूरी उम्मीद है कि जिस तरह हुण जिहड़े रीसेंटली कराए गए कुछ टेक्नोलॉजी इनिशियल स्टेज पर डिवेलप हुई है, बट मे बी इस साल दे विच होर सफलता मिलेगी। उहदे विच गिल साहब अमेरिकन ड्रोन सर अमृतसर में पकड़ा गया है, मतलब क्योंकि हले तक जो है ना या तो चाइना का थी, पहली बार अमेरिकन ड्रोन आया, मतलब ये ड्रोन आया सर कितने टारगेट कि गिरना पता लग जाता है, जिहड़ा तुसी कल वाला ड्रोन जिहड़ा है उहदी भी फोरेंसिक जांच करावांगे तां उहदे च तत्थ होर पता लगणगे, बट फोरेंसिक एग्जामिनेशन हर ड्रोन का होंगे जिहड़ा भी कैप्चर किया जाता है। ड्रग्स की जिनी रिकवरी होगी उन्नी पब्लिक च घट जाएगा और उन्ना प्रेवलेंस घटेगी। अनफॉर्चुनेटली साडा जवान एक शहीद हो गया, एक जवान एक जगह फट्टड़ भी होया। उस तो बाद असीं शुरू किया कि जिन्हें भी सिक्योरिटी परसन जो प्रोवाइड किए गए, एक तो असीं उन्हां दा प्रोफाइल चेंज किया रीसेंटली और कर भी रहे हैं कि ज़्यादा यंगस्टर जोड़े आ नवा जो यूथ है उन्होंने लगाया जाए, और दूसरा उन्होंने स्पैशलाइज ट्रेनिंग दी जाए। रीसेंटली सारे जिले करीब करीब सारे जिले से सारी फोर्स ने फायरिंग प्रैक्टिस कराई गई है, एंटी जी राइट ड्रिल है वो कराई गई है, सो ये हम सारिया चीज़ा की जा रही हैं, क्योंकि जिनी ज़्यादा प्रैक्टिस होएगी रिफलैक्सिज उन्ने वधिया होणगे। सो दो चीज़ों पर जरा क्वेश्चन है, दो चीज़ों पर फोकस किया जा रहा है, एक तो प्रोफाइल यूथ प्रोफाइल होवे, नवे बच्चे जोड़े आ मतलब जो नवे यंगस्टर आ वो होने वे, और दूसरा उन्होंने ट्रेन वैल ट्रेन हो और समय समय से ट्रेनिंग कराई जाए, तो ये सारे पार्ट अभी देख रहे हैं। सिद्धू साहब एक शिवसेना के आगू ने खरड़ तो उन्होंने कहा कि जो राहुल गांधी को धमकी आ रही है, शिवसेना आगू ने खरड़ तो उन्होंने कहा कि मैंने किसी का बाहरों फोन आया कि उन्होंने कहा कि उसको भी मार दिया जाएगा, तो जी राहुल गांधी ने भारत जोड़ो यात्रा शुरू की है मैं उसमें भी गड़बड़ करूंगा, उन्होंने भी निशाना लवाना। देखो असी सारिया चीजा जिहड़ियां ने सिक्योरिटी चाहे किसी प्रोटेक्टिव सिक्योरिटी हो
चाहे वह किसी फंक्शन की सिक्योरिटी हो, चाहे किसी पर्टिकुलर प्रोग्राम की सिक्योरिटी हो, सारे वास्ते पुलिस 100% तैयार है। और जे किसी को थ्रैट आता है, वह लोकल अपने पुलिस ऑफिसर उन्होंने नोटिस च लिया, जो कार्रवाई बनती वह भी होगी और सारे की प्रोटेक्शन भी होगी। जिस तरह बठिंडा जेल काफी इफेक्टिव जी सर्वेलेंस की बाकी जेल भी कर रहे हैं। दूसरा जिहड़ा है सरप्राइज चैकिंग जी हर लैवल से जिला लैवल से भी होवे, कभी कभी हैडक्वार्टर लैवल से भी होवे, सो वो सरप्राइज चैकिंग जी होर बधाई जाएगी। तीसरा सारिया जेल से एक बार सिक्योरिटी रिव्यू किया जाए, दो पुलिस डायरैक्टली उस इनवॉल्व नहीं है बट पुलिस का योगदान होता है, इनफॉरमेशन शेयरिंग आप कर सकते हैं। सिक्योरिटी डॉक्यूमेंट एक लीक हो गया सी, उस तो बाद की सारे VIP हुन दोबारा उन्हां दे एनालिसिस हो चुके है सिक्योर ने। देखो वही कदे मैं दस रहा, ये जेडी इनफॉरमेशन होंदी ना जी सिक्योरिटी रिलेटेड, ये पब्लिक डोमेन ते शेयर नहीं कीती जा सकदी कदी भी, बट एक प्रोसीजर होंदा है उहनूं TPR आपां कहिंदे आ, थ्रेट परसेप्शन रिव्यू कीता जांदा है। सो जिन्नूं भी जरूरत आ उहदी TPR दे हिसाब नाल और जिथे सारिआं तों रिपोर्ट लई जांदी है, ਜਿੱਥੇ ਵੀ ਜ਼ਰੂਰਤ ਹੈਗੀ ਹੈ ਉਸ ਜ਼ਰੂਰਤ ਦੇ ਅਨੁਸਾਰ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕੀਤੀ ਸੀ। ਸਰ ਤੁਸੀਂ ਪਿਛਲਾ ਸਾਰਾ ਲੇਖਾ ਜੋਖਾ ਦਿੱਤਾ, ਪਰ ਡਰੱਗ ਰੈਕਟ ਨਾਲ ਜੁੜੇ ਬਹੁਤ ਸਾਰੇ ਕੌਪਸ ਸੀਗੇ, ਪੁਲਿਸ ਅਧਿਕਾਰੀ ਸੀਗੇ, ਉਹਨਾਂ ਨੂੰ ਫੜਿਆ ਵੀ ਆ, ਕਈਆਂ ਦੇ ਰੈਕਟ ਦੇ ਨਾਲ ਨਾਮ ਵੀ ਜੁੜੇ ਸੀਗੇ ਤੇ ਉਹਨਾਂ ਦੇ LOC ਵੀ ਜਾਰੀ ਕੀਤੇ ਸੀ, ਉਹਦੇ ਬਾਰੇ ਤੁਸੀਂ ਆਪ ਤੁਹਾਡੀ ਭਾਸ਼ਾ 'ਚ ਕਾਲੀਆਂ ਭੇਡਾਂ ਕਹਿੰਦੇ ਵੀ ਹੁੰਦੇ ਹੋ, ਉਹਦੇ ਬਾਰੇ ਵੀ ਥੋੜ੍ਹਾ ਦੱਸਦੇ ਹੋ ਵੀ ਕਿੰਨੇ ਡਰੱਗਸ ਤੇ ਤਾਂ ਬਹੁਤ ਪਾਲਿਸੀ ਕਲੀਅਰ ਹੈ ਜੀ, ਜਿੱਥੇ ਵੀ ਕੋਈ ਡਰੱਗ ਦੇ ਵਿੱਚ ਇਨਵੋਲਵ ਹੋਏਗਾ ਉਹਦੇ 'ਚ ਸਟ੍ਰਿਕਟ ਡਿਸਿਪਲਿਨਰੀ ਐਕਸ਼ਨ ਦਾ ਲਿਆ ਜਾਏਗਾ। ਜਿਹੜੇ ਪਿੱਛੇ ਵੀ ਕੋਈ ਵੀ ਪੁਲਿਸ ਅਫੀਸਰ ਜਿੱਥੇ ਵੀ ਇਨਵੋਲਵ ਹੋਇਆ ਉਹਦੇ ਖਿਲਾਫ ਸਖ਼ਤ ਐਕਸ਼ਨ ਲਿਆ ਗਿਆ ਵਾ, ਉਹ ਕੀ ਐਕਸ਼ਨ ਹੋਏਗਾ ਹੁਣ ਉਹ, ਕਿਉਂਕਿ ਡਿਸਿਪਲਿਨਰੀ ਇੱਕ ਐਕਸ਼ਨ ਜਿਹੜਾ ਉਹਦੇ 'ਚ ਡਿਸਮਿਸਲ ਵੀ ਆ, ਔਰ ਜਿੱਥੇ ਡਰੱਗਸ ਦੇ ਵਿੱਚ ਡਾਇਰੈਕਟ ਕਿਸੇ ਦੀ ਇਨਵੋਲਵਮੈਂਟ ਆ ਉੱਥੇ ਡਿਸਮਿਸਲ ਤੋਂ ਘੱਟ ਪਨਿਸ਼ਮੈਂਟ ਨਹੀਂ ਹੈਗੀ, ਪਰ ਉਹ ਕਈ ਵਾਰੀ ਪ੍ਰੋਸੀਜਰ ਫੋਲੋ ਕਰਕੇ ਕਰਨਾ ਪੈਂਦਾ ਹੈ, ਕਈ ਵਾਰੀ ਸਰਕਮਸਟਾਂਸਿਸ ਐਕਸਟਰਾ ਆਰਡੀਨਰੀ ਹੋਣ ਤਾਂ ਡਾਇਰੈਕਟ ਹੋ ਜਾਂਦਾ ਹੈ, ਬਟ ਕਮ ਸੇ ਕਮ ਪਨਿਸ਼ਮੈਂਟ ਡਿਸਮਿਸਲ ਆ। देखिए मैं जैसे पहले कह चुका हूँ, हमारी तरफ से हम फुली प्रिपेयर्ड हैं, जितने भी प्रोग्राम है चाहे वो क्रिसमस का था, न्यू ईयर का था, या कोई भी किसी तरह का कोई प्रोग्राम है उसमें प्रॉपर एनालिसिस करते हैं। हमारा जो सिक्योरिटी विंग है जिसमें ADGP सिक्योरिटी हेल्प करते हैं, उसको हर इवेंट को हम सीरियसली देखते हैं, तो पंजाब में सिक्योरिटी पर हम कभी कंप्रोमाइज नहीं करते चाहे किसी की भी सिक्योरिटी। पिछली सरकार अकाली दल ने भी कहा, कांग्रेस ने भी कहा कि जो पुलिस मुलाजम हफ्तावारी जी छुट्टी है देवे, ਉਹ ਇੱਕ ਦੋ ਹਫ਼ਤੇ ਚੱਲਦੇ ਆ, ਉਹਦੇ ਬਾਅਦ ਇਹ ਫਿਰ ਬੰਦ ਹੋ ਜਾਂਦੀ ਹੈ, ਕੋਈ ਅਜਿਹੀ ਪੰਜਾਬ ਪੁਲਿਸ ਦੀ ਯੋਜਨਾ ਹੈ? ਜਿਹੜੀ ਨਫਰੀ ਦੀ ਗੱਲ ਹੈ, ਦੇਖੋ ਸਾਡੀ ਹੁਣ 4300 ਦੀ ਭਰਤੀ, 4326 ਦੀ ਭਰਤੀ ਹੁਣੇ ਹੋਈ ਆ, ਉਹ ਸਾਰੇ ਜਿਹੜੇ ਆ ਉਹ ਟ੍ਰੇਨਿੰਗ ਕਰ ਰਹੇ ਆ, ਜਿਹੜੇ ਸਾਡੇ ਨਵੇਂ ਰਿਕਰੂਟਸ ਨੇ ਉਹ ਟ੍ਰੇਨਿੰਗ ਕਰ ਰਹੇ ਆ, ਫਿਰ ਸਾਡੀ ਕਰੀਬ 5500 ਦੀ ਭਰਤੀ ਦੀ ਜਿਹੜੀ ਪ੍ਰੋਸੈਸ ਆ ਆਲਰੇਡੀ ਚੱਲ ਰਿਹਾ ਵਾ, ਜਿਹਦੇ 'ਚ ਸਬ ਇੰਸਪੈਕਟਰ ਵੀ ਨੇ, ਕੋਂਸਟੇਬਲ ਵੀ ਨੇ, ਹੈੱਡ ਕੋਂਸਟੇਬਲ ਵੀ ਨੇ। ਇਸ ਤੋਂ ਇਲਾਵਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਊਂਸ ਕੀਤਾ ਸੀਗਾ ਕਿ ਹਰ ਸਾਲ 2100 ਦੀ ਭਰਤੀ ਹਰ ਸਾਲ ਹੋਏਗੀ, ਜਿਹਦੇ ਵਿੱਚ 1800 ਕਾਂਸਟੇਬਲ ਅਤੇ 300 ਸਬ ਇੰਸਪੈਕਟਰ ਦੀ ਭਰਤੀ ਹੋਏਗੀ, ਜਿਹਦਾ ਅਸੀਂ ਜਨਵਰੀ ਦੇ ਵਿੱਚ ਜਿਹੜਾ ਐਡਵਰਟਾਈਜ਼ਮੈਂਟ ਦੇਵਾਂਗੇ ਹੁਣ, ਔਰ ਉਹਦੇ 'ਚ 1800 ਕਾਂਸਟੇਬਲ ਔਰ 300 ਸਬ ਇੰਸਪੈਕਟਰ ਦੀ ਭਰਤੀ ਹੋਏਗੀ। ਸੋ ਇਹ ਜਿਹੜੀ ਜਿੱਦਾਂ 4000 ਮੈਂ ਇੱਕ ਕਹਿ ਰਿਹਾ, ਕਰੀਬ 10000 ਹੋਗੀ ਜਿਹੜੀ 2022 ਦੇ ਵਿੱਚ, ਔਰ ਉਸ ਤੋਂ ਬਾਅਦ 2100 ਜਿਹੜੀ ਹੋਗੀ 2023 ਦੇ ਵਿੱਚ। ਉਹਦੇ ਨਾਲ ਕਾਫੀ ਕੁਆਂਟਿਟੀ ਦੇ ਵਿੱਚ ਜਿਹੜੇ ਸਾਡੇ ਕਾਂਸਟੇਬਲ ਦਾ ਟ੍ਰੇਨਿੰਗ ਕਰਕੇ ਆ ਜਾਣਗੇ, ਹੋਰ 3-4 ਮਹੀਨੇ ਤੱਕ ਜਿਹੜੇ ਹੁਣ ਟ੍ਰੇਨਿੰਗ ਕਰ ਰਹੇ ਆ ਉਹ ਜਲਦੀ ਜ਼ਿਲ੍ਹਿਆਂ ਦੇ ਵਿੱਚ ਆ ਜਾਣਗੇ, ਉਹਦੇ ਨਾਲ ਕਾਫੀ ਜਿਹੜੇ ਆ ਭਰੇ ਜਾਣਗੇ, ਜਿਹੜੇ ਆਪਣੇ ਥਾਣਿਆਂ ਦੇ ਵਿੱਚ ਜਿੱਥੇ ਨੌਕਰੀ ਘੱਟ ਆ ਉਹ ਭਰਿਆ ਜਾਏਗਾ। ਵੀਕਲੀ ਜਿਹੜਾ ਛੁੱਟੀ ਦਾ ਹੈ, ਦੇਖੋ ਕਿਸੇ ਨੂੰ ਬਾਹਰ ਨਹੀਂ ਹੈ ਜੀ, SSP CPs ਆਪਣੇ ਲੈਵਲ 'ਤੇ ਡਿਸਾਈਡ ਕਰਦੇ ਆ
ਕਿਸੇ ਨੂੰ ਬਾਹਰ ਨਹੀਂ ਹੈ, ਉਹ ਵੀ ਛੁੱਟੀ ਦੇ ਸਕਦੇ ਆ ਔਰ ਹਰ ਇੱਕ ਨੂੰ ਛੁੱਟੀ ਮਿਲਦੀ ਜ਼ਰੂਰ ਆ ਪੁਲਿਸ ਮੁਲਾਜ਼ਮ। ਇਹ ਹੈ ਕਿ ਪਰਮਾਨੈਂਟ ਇੱਕ ਛੁੱਟੀ ਕਈ ਵਾਰ ਨਹੀਂ ਹੁੰਦੀ, ਬਟ ਹਰ ਇੱਕ ਨੂੰ ਹੈਗਾ ਕਿ ਹਫ਼ਤੇ 'ਚ ਕਮ ਸੇ ਕਮ ਇੱਕ ਛੁੱਟੀ ਹਰ ਇੱਕ ਨੂੰ ਮਿਲੇ ਔਰ ਦਿੱਤੀ ਵੀ ਜਾ ਰਹੀ ਹੈ। ਅਸੀਂ ਵੀ ਜ਼ਿਲ੍ਹੇ 'ਚ ਜਦੋਂ ਕੰਮ ਕਰਦੇ ਸੀ ਅਸੀਂ ਵੀ ਦਿੰਦੇ ਰਹੇ ਹਰ ਇੱਕ ਨੂੰ, ਬਟ ਉਹ ਕਿਉਂਕਿ ਇਹ ਮਾਈਕਰੋ ਮੈਨੇਜਮੈਂਟ ਇਸ ਲੈਵਲ ਤੋਂ ਨਹੀਂ ਹੋ ਸਕਦੀ, ਉਹ ਲੋਕਲ ਪੁਲਿਸ ਡਿਸਟ੍ਰਿਕਟ ਪੁਲਿਸ ਨੇ ਹੀ ਫੈਸਲਾ ਕਰਨਾ ਕਿ ਕਿਸ ਨੂੰ ਕਿਸ ਦਿਨ ਛੁੱਟੀ ਦੇਣੀ, ਪਰ ਉਹ ਕਰਦੇ ਹੈਗੇ ਆਪਾਂ ਐਸਾ ਨਹੀਂ ਕਿ ਨਹੀਂ ਹੁੰਦੀ। ਹਾਂਜੀ ਸਾਹਿਬ, ਜਿਹੜੇ ਮਾਮਲੇ ਤੁਸੀਂ ਗਿਣਾਏ ਨੇ ਮਰਡਰ ਦੇ ਜਾਂ ਅਟੈਂਪਟ ਟੂ ਮਰਡਰ ਦੇ, ਉਹਨਾਂ 'ਚ ਕਿੰਨੇ ਮਾਮਲੇ ਨੇ ਜਿਹੜੇ ਡਾਇਰੈਕਟਲੀ ਜੇਲ੍ਹਾਂ ਦੇ ਨਾਲ ਜੁੜੇ ਨੇ, ਜਿਹਨਾਂ ਦਾ ਲਿੰਕ ਜੇਲ੍ਹਾਂ ਦੇ ਨਾਲ? ਇੱਦਾਂ ਦਾ ਮੇਰੇ ਕੋਲ ਅਲੱਗ ਤੋਂ ਡਾਟਾ ਨਹੀਂ ਹੈਗਾ, ਕੋਈ ਬਹੁਤ ਜ਼ਿਆਦਾ ਕੁਆਂਟੀਟੀ 'ਚ ਨਹੀਂ ਹੈਗੀ ਜੀ, ਕੁਛ ਪੁਆਇੰਟ ਕੁਛ ਪਰਸੈਂਟ ਹੀ ਹੋਣਗੇ। ਹਾਂਜੀ ਸਾਹਿਬ, ਇੱਕ ਜਿਹੜੇ ਅਸਲੇ ਸੀਗੇ ਉਹਨਾਂ ਦੀ ਇੰਟਰਵਿਊ ਕਰਨ ਵਾਸਤੇ ਕਿਹਾ ਗਿਆ ਸੀ, ਉਹ ਕਿੱਥੇ ਤੱਕ ਪਹੁੰਚਿਆ ਤੇ ਕਿੰਨੇ ਜਿਹੜੇ ਨੇ ਉਹ ਰੱਦ ਹੋਏ? ਇਹਦੇ 'ਚ ਇਹ ਵੀ ਬੜਾ ਹਾਈ ਸਿਕਿਉਰਿਟੀ ਇਸ਼ੂ ਹੈਗਾ, ਇਹ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ ਕਿਹਦਾ ਵੈਪਨ ਜਿਹੜਾ ਸੀ ਲਾਇਸੈਂਸ ਕੈਂਸਲ ਕੀਤਾ ਗਿਆ ਕਿੰਨੇ ਕੈਂਸਲ। ਮੈਂ ਮੇਰੀ ਗੱਲ ਪੂਰੀ ਹੋ ਲੈਂਦਾ, 3 ਮਹੀਨੇ ਦਾ ਟਾਈਮ ਦਿੱਤਾ ਗਿਆ ਹੈ ਉਹਦੇ 'ਚ ਨਾ, ਕਈ ਵਾਰੀ ਆਪਾਂ ਬਹੁਤ ਕਾਹਲੀ ਸਾਰੇ ਸਾਨੂੰ ਵੀ ਸਾਰਿਆਂ ਨੂੰ ਹੁੰਦਾ ਵੀ ਫਟਾਫਟ ਪਤਾ ਲੱਗ ਜਾਵੇ, ਸੋ 3 ਮਹੀਨੇ ਦਾ ਟਾਈਮ ਜਿਹੜਾ ਉਹ 'ਚ ਕਰੀਬ ਅਜੇ 1 ਮਹੀਨਾ ਹੋਇਆ, 2 ਮਹੀਨੇ ਹੋਰ ਲੱਗਣਗੇ। ਸ਼ੇਅਰ ਕਰਨ ਦੇ ਕਾਬਿਲ ਹੈ ਜੁੜਿਆ ਸਵਾਲ ਹੈ, ਉਹ ਜੀਰਾ ਫੈਕਟਰੀ ਦੇ ਅੱਗੇ ਧਰਨਾ ਲੱਗਿਆ ਹੋਇਆ, ਬਹੁਤ ਸਾਰੇ ਕਿਸਾਨਾਂ ਨੇ ਗੱਲ ਕਹੀ ਹੈ ਕਿ ਹੁਣ ਸਾਡੇ ਨਾਲ ਕਿੜ ਕੱਢੀ ਜਾ ਰਹੀ ਹੈ, ਸਾਡੇ ਜਿਹੜੇ ਉਹ ਹੈਗੇ ਨੇ ਲਾਇਸੈਂਸ ਉਹਨਾਂ ਨੂੰ ਰੱਦ ਕਰ ਰਹੀ ਹੈ ਪੁਲਿਸ, ਕੀ ਇਹੋ ਜਿਹੀ ਕੋਈ ਗੱਲ? ਦੇਖੋ, ਮੈਂ ਸਿੰਪਲ ਦੁਬਾਰਾ ਉਹੀ ਰਿਪੀਟ ਕਰ ਰਿਹਾ ਕਿ ਲਾਇਸੈਂਸ ਕੈਂਸਲ ਕਰਨ ਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹ ਆਰਮਸ ਐਕਟ ਦੇ ਵਿੱਚ ਇੱਕ ਸੈਕਸ਼ਨ ਹੈਗਾ ਇਹ, ਪ੍ਰੋਬੇਬਲੀ ਸੈਕਸ਼ਨ 17 ਹੈ, ਉਹ 'ਚ ਪੂਰਾ ਪ੍ਰੋਸੀਜਰ ਲਿਖਿਆ ਹੋਇਆ ਹੈ, ਕਿਸੇ ਦਾ ਵੀ ਲਾਇਸੈਂਸ ਸਸਪੈਂਡ ਜਾਂ ਕੈਂਸਲ ਕੀਤਾ ਜਾਂਦਾ ਪ੍ਰੋਸੀਜਰ ਦੇ ਮੁਤਾਬਕ ਕੀਤਾ ਜਾਂਦਾ, ਕਿਸੇ ਦਾ ਆਰਮੀ ਟੇਰਲੀ ਲਾਇਸੈਂਸ ਕੈਂਸਲ ਨਹੀਂ ਕੀਤਾ ਜਾਂਦਾ। ਜਿਹੜਾ ਤੁਸੀਂ ਸਪੈਸੀਫਿਕ ਜਗ੍ਹਾ ਦੱਸ ਰਹੇ ਹੋ ਜਿਹੜੀ ਜਿੱਥੇ ਧਰਨਾ ਲੱਗਿਆ ਹੋਇਆ, ਕੋਈ ਇੱਦਾਂ ਦੀ ਮੰਸ਼ਾ ਨਹੀਂ ਹੈ, ਔਰ ਸਾਰੇ ਆਪਣੇ ਲੋਕ ਹੈ ਜੀ, ਸਾਰੇ ਪੰਜਾਬ ਦੇ ਵਾਸੀ ਹੈ, ਸਾਰੇ ਆਪਣੇ ਲੋਕ ਹੈ, ਸਾਰੇ ਆਪਣੇ ਵਿੱਚੋਂ, ਇਸ ਤਰ੍ਹਾਂ ਦੀ ਕੋਈ ਮੰਸ਼ਾ ਨਹੀਂ ਹੈਗੀ, ਅਦਰਵਾਈਜ਼ ਵੀ ਲਾਇਸੈਂਸ ਕੈਂਸਲ ਕਰਨਾ ਪ੍ਰੋਸੀਜਰ। ਕਿਸੇ ਦੀ ਕੋਈ ਸਪੈਸੀਫਿਕ ਰਿਕੁਆਇਰਮੈਂਟ ਹੋਊਗੀ ਤਾਂ ਪੂਰੀ ਕੀਤੀ ਜਾ ਸਕਦੀ, ਬਟ ਮੇਰਾ ਪਰਸਨਲ ਓਪੀਨੀਅਨ ਆ ਕਿ AK-47 ਸਭ ਤੋਂ ਇਫੈਕਟਿਵ ਹੈ, ਚਾਹੇ ਕਿਸੇ ਵੀ ਸਿਨੈਰੀਓ 'ਚ ਦੇਖ ਲਓ। ਨਵੇਂ ਸਾਲ ਨੂੰ ਲੈ ਕੇ ਇੱਕ ਤਾਂ ਜਿਹੜੇ ਵੱਡੇ ਜ਼ਿਲ੍ਹੇ ਆ ਸਾਡੇ, ਕਿਉਂਕਿ ਜ਼ਿਆਦਾ ਐਕਟੀਵਿਟੀ ਜਿਹੜੀ ਆ ਉਹ ਵੱਡੇ ਸ਼ਹਿਰਾਂ ਦੇ ਵਿੱਚ ਹੁੰਦੀ ਹੈ, ਜਿੱਦਾਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਜਾਂ ਜਦੋਂ ਆਪਾਂ ਸੈਕਿੰਡ ਰੰਗ ਦੀ ਗੱਲ ਕਰੀਏ ਤਾਂ ਬਠਿੰਡਾ, ਪਟਿਆਲਾ ਉਹਨਾਂ ਦੇ ਵਿੱਚ ਆ ਜਾਂਦੇ ਆ। ਸੋ ਉਹਦੇ 'ਚ ਸਾਰੇ SSP ਅਤੇ CP ਸਾਹਿਬਾਨ ਨੂੰ ਫੋਰਸ ਦੀ ਰਿਕੁਆਇਰਮੈਂਟ ਅਸੀਂ ਉਹਨਾਂ ਤੋਂ ਮੰਗਦੇ ਹਾਂ, ਉਹਨਾਂ ਦੀ ਪ੍ਰੋਜੈਕਟ ਕਰ ਦਿੰਦੇ ਆ, ਉਹ ਕੀਤੀ ਹੋਈ ਹੈ ਪ੍ਰੋਜੈਕਟ ਉਹਨਾਂ ਨੇ, ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੋਏਗੀ ਕਿਸੇ ਦੀ ਉਸ ਤਰ੍ਹਾਂ ਦਾ ਉਹਨਾਂ ਫੋਰਸ ਪ੍ਰੋਵਾਈਡ ਕੀਤੀ ਜਾਏਗੀ। ਸਭ ਤੋਂ ਜ਼ਿਆਦਾ ਫੋਕਸ ਜਿਹੜਾ ਵਾ ਉਹ ਬੇਸਿਕਲੀ ਕਰਾਊਡਡ ਪਲੇਸਿਸ ਦੇ ਉੱਤੇ, ਜਿਹਦੇ ਵਿੱਚ ਮੇਨ ਮਾਰਕੀਟਸ ਆ ਜਾਂਦੀਆਂ, ਜਾਂ ਜਿੱਥੇ ਜਿੱਥੇ ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ। ਫੋਰ ਐਗਜ਼ਾਮਪਲ, ਅੰਮ੍ਰਿਤਸਰ ਦੇ ਵਿੱਚ ਪਹਿਲਾਂ ਲਾਰੈਂਸ ਰੋਡ 'ਤੇ ਜ਼ਿਆਦਾ ਹੁੰਦਾ ਸੀਗਾ, ਕੁਛ ਸਾਲਾਂ ਤੋਂ ਜ਼ਿਆਦਾ ਰਣਜੀਤ ਐਵੀਨਿਊ ਏਰੀਆ ਦੇ ਵਿੱਚ ਜ਼ਿਆਦਾ ਹੁੰਦਾ ਹੈ। ਸਿਮੀਲਰਲੀ ਲੁਧਿਆਣਾ ਦੇ ਵਿੱਚ ਸਰਾਭਾ ਨਗਰ ਏਰੀਆ ਦੇ ਵਿੱਚ ਜ਼ਿਆਦਾ ਹੁੰਦਾ ਹੈ, ਪਰ ਹੁਣ ਜਿਹੜੇ ਨਵੇਂ ਮਾਲਸ ਬਣ ਗਏ ਆ ਉਸ ਏਰੀਆ 'ਤੇ ਕਾਫੀ ਹੁੰਦਾ ਹੈ। ਸੋ ਉਹ ਸਾਰੀ ਜਗ੍ਹਾ 'ਤੇ ਪੁਖਤਾ ਪ੍ਰਬੰਧ ਹੋਣਗੇ। ਇਸ ਤੋਂ ਇਲਾਵਾ ਦੂਜਾ ਜਿਹੜਾ ਸਾਡਾ ਫੋਕਸ ਆ, ਸਿਕਿਉਰਿਟੀ ਐਸਟੈਬਲਿਸ਼ਮੈਂਟਸ ਦੇ ਉੱਤੇ, ਚਾਹੇ ਉਹ ਜਿਹੜੀਆਂ ਨੇ ਡਿਫੈਂਸ ਰਿਲੇਟਡ ਐਸਟੈਬਲਿਸ਼ਮੈਂਟਸ ਹੋਣ, ਚਾਹੇ ਪੁਲਿਸ ਰਿਲੇਟਡ ਐਸਟੈਬਲਿਸ਼ਮੈਂਟ ਹੋਣ, ਉਹਨਾਂ ਦੇ ਉੱਤੇ ਕਾਫੀ ਫੋਕਸ ਰਹਿੰਦਾ ਹੈ ਕਿ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ, ਕਿਉਂਕਿ ਇੱਕ ਅਨਫੋਰਚੁਨੇਟ ਇੰਸੀਡੈਂਟ ਹੋਇਆ ਸੀ ਕੁਛ ਸਾਲ ਪਹਿਲਾਂ, ਉਹਦੇ ਮੱਦੇਨਜ਼ਰ ਵੀ ਸਿਕਿਉਰਿਟੀ ਦੇ ਅਰੇਂਜਮੈਂਟ ਜਿਹੜੇ ਕੀਤੇ ਜਾਂਦੇ ਆ। ਬਿਲਕੁਲ ਹੁੰਦਾ ਹੈ ਜੀ, ਜਿੱਦਾਂ ਆਪਾਂ ਕੋਆਰਡੀਨੇਟ ਸਰਚ ਆਪਰੇਸ਼ਨ, ਅਸੀਂ ਕਈ ਵਾਰੀ ਕਾਫੀ ਵਾਰੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ, ਆਪਰੇਸ਼ਨ ਈਗਲ ਚਲਾਇਆ, ਉਹਦਾ ਮੇਨ ਮੋਟਿਵ ਹੁੰਦਾ ਕਿ ਹੈੱਡਕੁਆਰਟਰ ਤੋਂ ਸੀਨੀਅਰ ਆਫਿਸਰ ਦੀ ਡਿਊਟੀ ਲੱਗਦੀ ਹੈ,
सारे ऑफिसर बड़े कैपेबल ने जिहड़े जिले च लगे सारे ऑफिसर कैपेबल होंदे आ सारे अपने आप वधिया डिसीजन लैंदे आ पर कई बार उत्तों कोई सीनियर ऑफिसर जावे तो सीरीयसनैस इनक्रीज होंदी आ उहदे नाल सो ऑपरेशन ईगल च भी ईवन कोऑर्डिनेट सर्च ऑपरेशनस दे विच भी सारी जगह च ADGP IG लैवल दे DIG लैवल दे ऑफिसर गए आ लोकां च भी एक बड़ा वधिया मैसेज आंदा है सेंस ऑफ सिक्योरिटी दा मैसेज आंदा है प्लस रिकवरीज भी काफ़ी सारी हो रही है सो आई फील एंड वी फील एज अ पंजाब पुलिस के दा काफ़ी सानू मतलब एदा पॉजिटिव इफेक्ट देखने चाहिए पिछले समय दौरान जिहड़ी हैगी आ पुलिस ने अपनी जिहड़ी कार्यशैली आ उहदे विच बड़ा चेंज कीता वा लोकां दे नेड़े ल्याउण नूं क्योंकि पिछले काले दिनां दे दौरान बड़े कलंक लगे हुए सी पर आ थोड़े दिन पहलां जलंधर के लतीफपुरे के एक पुलिस अफसर वालों बहुत जिन्नी सोशल मीडिया से घूमी वह गंदियां गालां तक कढ़िया गई उसके खिलाफ जिनकी के जिनके पुलिस से भी एक धब्बा लग गया दोबारा इसका एक कम्युनिटी अफेयर डिवीजन बनी है कोई टाइम होंदा सीगा जदों लोकी थाने च वेरीफिकेशन कराउण जाणा पैंदा सीगा जां इंटरफेस जिहड़ा सीगा उह बड़ा अलग तरह दा हुंदा सीगा ਇਹ ਜਿਹੜਾ ਕਮਿਊਨਿਟੀ ਅਫੇਅਰ ਟੂਰਿਜ਼ਮ ਦੀ ਮੈਂ ਗੱਲ ਕਰਦਾ ਉਹ 'ਚ ਆਪਾਂ ਦੇਖਿਆ ਸਾਂਝ ਕੇਂਦਰ ਬਣੇ ਹੋਏ ਆ ਹੁਣ ਮਤਲਬ ਤੁਸੀਂ ਵੀ ਇਹ ਪ੍ਰੈਕਟੀਕਲੀ ਮਹਿਸੂਸ ਕੀਤਾ ਹੋਣਾ ਕਿ ਪਾਸਪੋਰਟ ਵੈਰੀਫਿਕੇਸ਼ਨ ਪਹਿਲਾਂ ਕੋਈ ਵਰਦੀ 'ਚ ਬੰਦਾ ਆਉਂਦਾ ਸੀ ਹੁਣ ਸਿਵਲ ਡਰੈਸ 'ਚ ਕੋਈ ਬੰਦਾ ਆਉਂਦਾ ਹੈ ਐਂਡ ਉਹ ਬੜਾ ਫਰੈਂਡਲੀ ਵੇ ਦੇ ਵਿੱਚ ਆਉਂਦਾ ਸੋ ਇਹ ਜਿਹੜਾ ਟਾਈਮ ਆ ਨਾ ਜਦੋਂ ਆਪਾਂ 80s ਤੋਂ 90s ਤੋਂ ਹੁਣ ਟਾਈਮ ਚੇਂਜ ਹੋ ਰਿਹਾ ਜਿਹੜੇ ਇੰਸੀਡੈਂਟ 'ਤੇ ਤੁਸੀਂ ਗੱਲ ਕਰ ਰਹੇ ਹੋ CP ਜਲੰਧਰ ਨੂੰ ਆਲਰੇਡੀ DGP ਸਾਹਿਬ ਨੇ ਕਿਹਾ ਉਹ ਦੇਖ ਰਹੇ ਸਾਰਾ ਕਈ ਵਾਰੀ ਹਰ ਚੀਜ਼ ਨੂੰ ਨਾ ਹੋਲਿਸਟਿਕ ਦੇਖਣਾ ਹੁੰਦਾ ਹੈ ਸੋ ਜੋ ਉਹ 'ਚ ਬਣਦੀ ਕਾਰਵਾਈ ਹੈ ਜ਼ਰੂਰ ਹੋਏਗੀ ਬਟ ਓਵਰਆਲ ਪੁਲਿਸ ਦਾ ਬਿਹੇਵੀਅਰ ਓਵਰ ਏ ਪੀਰੀਅਡ ਆਫ ਟਾਈਮ ਹੁਣ ਜਿੱਦਾਂ ਰੀਸੈਂਟ ਰਿਕਰੂਟਮੈਂਟ ਸਾਡੀ ਹੋ ਰਹੀ ਆ ਉਹਦੇ 'ਚ ਹੋਰ ਪੜ੍ਹੇ ਲਿਖੇ ਜਵਾਨ ਆ ਰਹੇ ਆ ਦੋਨਾਂ ਦਾ ਇੱਕ ਸੁਮੇਲ ਹੋ ਗਿਆ ਹੁਣ ਪੁਰਾਣੇ ਜਿਹੜੇ ਆ ਉਹ ਵੀ ਔਰ ਨਵੇਂ ਵੀ ਔਰ ਬਿਹੇਵੀਅਰ 'ਚ ਚੇਂਜ ਆਈ ਵੀ ਹੈ ਕਾਫੀ ਜ਼ਿਆਦਾ ਔਰ ਇਹ ਟਰਾਂਜੀਸ਼ਨ ਆ ਇਹ ਚੱਲਦੀ ਰਹੇਗੀ ਹੌਲੀ ਹੌਲੀ ਓਵਰ ਏ ਪੀਰੀਅਡ ਆਫ ਟਾਈਮ ਚੇਂਜ ਆਉਂਦੀ ਰਹਿੰਦੀ ਆ ਬਟ ਪੋਜ਼ਿਟਿਵ ਵੱਲ ਨੂੰ ਜਾ ਰਹੇ ਆ ਕੋਰਸ ਨਹੀਂ ਨਹੀਂ ਬਾਜਵਾ ਜੀ ਇੱਦਾਂ ਦਾ ਕੋਈ ਕਾਰਡਰ ਨਹੀਂ ਜਿਹੜੀ ਸਾਡੀ ਰਿਕਰੂਟਮੈਂਟ ਹੁੰਦੀ ਹੈ ਕਾਂਸਟੇਬਲ ਦੀ ਉਹ ਡਿਸਟ੍ਰਿਕਟ ਉਹਦਾ ਜਿਹੜਾ ਅਪੁਆਇੰਟਿੰਗ ਅਥਾਰਟੀ ਹੈ ਜ਼ਿਲ੍ਹੇ ਦਾ SSP ਹੀ ਹੁੰਦੇ ਆ ਔਰ ਉਹ ਜ਼ਿਲ੍ਹੇ ਵਿੱਚ ਜਿਹੜਾ ਜ਼ਿਲ੍ਹਾ ਅਲੋਟ ਹੁੰਦਾ ਉੱਥੇ ਰਹਿੰਦੇ ਨੇ ਉਸਦੀ ਪਰ ਜਸਟ ਤੁਹਾਡੀ ਨੌਲੇਜ ਵਾਸਤੇ ਦੱਸਦਾ ਬਾਰਡਰ ਏਰੀਆ ਦੇ ਵਿੱਚ ਪੁਲਿਸ ਦੀ ਸਟਰੈਂਥ ਜ਼ਿਆਦਾ ਹੈ ਬਾਕੀ ਜਿੱਦਾਂ ਅੰਮ੍ਰਿਤਸਰ ਦਾ ਆਪਾਂ ਲੈ ਲਈਏ ਚਾਹੇ ਅੰਮ੍ਰਿਤਸਰ ਰੂਰਲ ਹੋਵੇ ਅੰਮ੍ਰਿਤਸਰ ਹੋਵੇ ਜਾਂ ਪੂਰੀ ਬਾਰਡਰ ਰੇਂਜ ਜਿਹੜੀ ਆ ਉਹਦੇ ਵਿੱਚ ਐਸ ਕੰਪੇਅਰ ਟੂ ਅਦਰ ਏਰੀਆਜ਼ ਆਫ ਪੰਜਾਬ ਬਾਰਡਰ ਦੀ ਪੁਲਿਸ ਦੀ ਸਟਰੈਂਥ ਜ਼ਿਆਦਾ ਹੈ ਉਹਦਾ ਕਿਉਂਕਿ ਉਹਦੀ ਹਿਸਟੋਰੀਕਲ ਬੈਕਗਰਾਊਂਡ ਆ ਕਿਉਂਕਿ ਉਹ ਟੈਰਰਿਜ਼ਮ 'ਚ ਜ਼ਿਆਦਾ ਅਫੈਕਟਡ ਰਿਹਾ ਉਹ ਏਰੀਆ ਉਹਨਾਂ ਏਰੀਆਜ਼ ਦੇ ਵਿੱਚ ਰਿਕਰੂਟਮੈਂਟ ਵੀ ਜ਼ਿਆਦਾ ਹੋਈ ਹੈ ਔਰ ਐਟ ਪ੍ਰੈਜੈਂਟ ਵੀ ਜੇ ਆਪਾਂ ਪੁਲਿਸ ਪਬਲਿਕ ਰੇਸ਼ੋ ਦੇਖੀਏ ਤਾਂ ਬਾਰਡਰ ਏਰੀਆਜ਼ ਦੀ ਜ਼ਿਆਦਾ ਰੇਸ਼ੋ ਆ ਔਰ ਉੱਥੇ ਜ਼ਰੂਰਤ ਵੀ ਆ ਇਹ ਨਹੀਂ ਮੈਂ ਕਹਿੰਦਾ ਕਿ ਉਹ ਜ਼ਿਆਦਾ ਹੈ ਤਾਂ ਨਹੀਂ ਜ਼ਰੂਰਤ ਉੱਥੇ ਜ਼ਰੂਰਤ ਵੀ ਆ ਲੁਧਿਆਣਾ ਅੰਮ੍ਰਿਤਸਰ ਵਿਜ਼ਾ ਵੀ ਜਦੋਂ ਕੰਪੈਰੀਜ਼ਨ ਕਰੀਏ ਤਾਂ ਅੰਮ੍ਰਿਤਸਰ ਚ ਆਲਮੋਸਟ ਡਬਲ ਦੀ ਰੇਸ਼ੋ ਸਰ ਸਰ ਤੁਸੀਂ ਆਪਾਂ ਗੱਲ ਕਰਦੇ ਸਾਡੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆ ਜੀ ਪੰਜਾਬੀ ਬੜੇ ਸਿਆਣੇ ਆ ਜਦੋਂ ਚੰਡੀਗੜ੍ਹ ਆਉਂਦੇ ਆ ਬੈਲਟਾਂ ਵੀ ਲਾ ਲੈਂਦੇ ਆ ਆਪਾਂ ਟ੍ਰੈਫਿਕ ਦੀ ਗੱਲ ਕਰ ਰਹੇ ਸੀ ਸਾਰਾ ਕੁਛ ਵਾਇਲੇਸ਼ਨ ਨਹੀਂ ਕਰਦੇ ਜਦੋਂ ਪੰਜਾਬ 'ਚ ਕਿਉਂ ਕਰਦੇ ਆ ਇਹਦੇ ਪਿੱਛੇ ਜਿਹਦੀ ਪੁਲਿਸ ਨੇ ਉਹ ਦੇਖਿਆ ਲੋਕ ਹੀ ਦੱਸ ਸਕਦੇ ਆ ਜੀ ਇਹਦਾ ਬਿਹੇਵੀਅਰ ਤਾਂ ਆਪਾਂ ਹੀ ਆਪਣਾ ਚੇਂਜ ਕਰਨਾ ਹੈ ਸਰ ਮੋਬਾਈਲ ਯੂਜ਼ ਕਰਦੇ ਜਿਹੜਾ ਉਸ ਨੂੰ ਕੁਝ ਦੇਖੋ ਜਿਹੜਾ ਜਿਹੜਾ ਡਰਾਈਵਿੰਗ ਵੇਲੇ ਦੇਖੋ ਡਰਾਈਵਿੰਗ ਵੇਲੇ ਜਿੱਦਾਂ ਮੈਂ ਤੁਹਾਨੂੰ ਦੱਸਿਆ ADGP ਸਾਹਿਬ ਉਸ ਤੇ ਕੰਮ ਕਰ ਰਹੇ ਆ ਸਾਡੇ ਆਲਰੇਡੀ ਸ਼ਰਾਬ ਪੀ ਕੇ ਗੱਡੀ ਚਲਾਉਣਾ ਮੋਬਾਈਲ ਯੂਜ਼ ਕਰਨਾ ਓਵਰ ਸਪੀਡਿੰਗ ਕਰਨਾ ਸਾਰੇ ਐਕਸੀਡੈਂਟ ਦੇ ਕਾਰਨ ਨੇ ਔਰ ਈਵਨ ਇੱਥੇ ਤੱਕ ਆ ਕਿ ਇੱਥੇ ਤੱਕ ਵੀ ਸਟੱਡੀ ਕੀਤਾ ਜਾ ਰਿਹਾ ਕਿ ਕਿਹੜੇ ਕਿਹੜੇ ਮੁੱਖ ਕਾਰਨ ਕਿਹੜੀ ਜਗ੍ਹਾ ਤੇ ਕਿਹੜਾ ਮੁੱਖ ਕਾਰਨ ਸੀ ਕਈ ਥਾਵਾਂ ਤੇ ਸੜਕ ਦੀ ਬਣਤਰ ਵੀ ਹੋ ਸਕਦੀ ਹੈ ਕਈ ਥਾਵਾਂ ਤੇ ਡਰੰਕਨ ਡਰਾਈਵਿੰਗ ਹੋ ਸਕਦੀ ਸੋ ਜਿਹੜੇ ਬਲੈਕ ਸਪੋਟਸ ਉਹ ਆਈਡੈਂਟੀਫਾਈ ਕਰ ਰਹੇ ਆ ਨਾ ਉਹ ਬਲੈਕ ਸਪੋਟਸ ਤੇ ਵੀ ਰੀਜ਼ਨ ਵੀ ਅਸੈਸ ਕੀਤਾ ਜਾਏਗਾ ਕਿ ਕੀ ਉਹਦਾ ਰੀਜ਼ਨ ਆ ਬਟ ਸਾਰੇ ਕਾਰਨ ਮੋਬਾਈਲ ਯੂਜ਼ ਕਰਨਾ ਬੜਾ ਵੱਡਾ ਕਾਰਨ
ਜਦੋਂ ਜਦੋਂ ਆਪਾਂ ਇਹਨੂੰ ਜਿੱਦਾਂ ਹੁਣ ਪਿਛਲੇ ਸਾਲ ਨਾਲੋਂ 2021 ਨਾਲੋਂ ਘਟੇ ਆ, ਉਹਦੇ ਕਈ ਕਾਰਨ ਹੋਣਗੇ। ਈਵਨ ਉਹ ਵੀ ਸਟੱਡੀ ਕਰਨ ਆਇਆ ਸੀ ਕਿ ਘਟੇ ਘਟਣ ਦਾ ਵੀ ਕਾਰਨ ਕੀ ਆ, ਤਾਂ ਜੋ ਉਹ 'ਤੇ ਹੋਰ ਇਫੈਕਟਿਵ ਕੰਮ ਹੋਵੇ। ਚੰਗੇ ਕੰਮ ਦਾ ਅਨੈਲਿਸਿਸ ਕਰੋ ਤਾਂ ਪਤਾ ਲੱਗਦਾ ਹੋਰ ਚੰਗਾ ਕੀ ਕਰਨ ਦੀ ਜ਼ਰੂਰਤ। ਸਰ ਤੁਸੀਂ ਸੜਕ ਦੁਰਘਟਨਾਵਾਂ ਦੀ ਗੱਲ ਕੀਤੀ ਆ, law and order violation, punjab police will provide a free massage session ek din do ek raat do din police station is tarah ye crimes ho pichle punjab police de base te koi ye da check karna pehna ki hai authenticity check karna aur ek police punjab police de base te रात बैरी छट के चले जाते ने, बहुत एक्सीडेंट के कारण बनते ने जी। नहीं वधिया तुहाडा अच्छा है जी पॉइंट, एक कन्वे कर दांगे और मैं इनफैक्ट असीं भी करदे रहे हैं कि रात नूं हटा ले जां जां उस ते रिफ्लेक्टर हो। ਮੇਰੇ ਕੋਲ ਇੰਨਾ ਮਡਿਊਲ ਡਾਟਾ ਨਹੀਂ ਹੈਗਾ ਕਿ ਤੁਹਾਨੂੰ ਜ਼ਿਲ੍ਹਿਆਂ ਤੋਂ ਮਿਲ ਸਕਦਾ। ਨਹੀਂ ਉਹ ਤੇ ਚੱਲ ਰਿਹਾ ਹੈ ਬਟ ਉਹਦੇ 'ਚ FIR ਸੱਚ ਹੁਣ ਮੇਰੇ ਕੋਲ ਡਾਟਾ ਨਹੀਂ ਹੈਗਾ ਕਿ ਉਹਦੇ 'ਤੇ ਜਿੱਦਾਂ ਆਪਾਂ ਪਹਿਲਾਂ ਬਲਾਈਂਡਲੀ ਨਹੀਂ ਕਰ ਰਹੇ, ਵੇਰੀਫਾਈ ਕਰਕੇ ਕਰ ਰਹੇ। ਇੰਨਾ ਸੈਂਟਰਲਾਈਜ਼ਡ ਡਾਟਾ ਵੀ ਕੋਈ ਨਹੀਂ ਹੈਗਾ ਜੀ। ਜੀ ਨਹੀਂ ਦੇਖੋ ਜਦੋਂ ਭਰਤੀ ਹੁੰਦੀ ਹੈ ਨਾ ਜੀ, ਉਹ ਕੈਡਰ ਸਾਡੇ 5 ਕੈਡਰ ਨੇ ਪੰਜਾਬ ਪੁਲਿਸ ਦੇ। ਇੱਕ ਡਿਸਟ੍ਰਿਕਟ ਪੁਲਿਸ ਹੈ, ਇੱਕ ਆਰਮਡ ਪੁਲਿਸ ਆ, ਇੰਟੈਲੀਜੈਂਸ ਆ, ਟੈਕਨੀਕਲ ਸਰਵਿਸਿਸ ਕੈਡਰ ਆ ਔਰ BOI ਆ। ਬਟ ਜਿਹੜੀ ਟ੍ਰੈਫਿਕ ਨੂੰ ਨਫਰੀ ਦਿੱਤੀ ਜਾਂਦੀ ਆ ਉਹ ਹਮੇਸ਼ਾ ਇਹਨਾਂ ਦੇ ਵਿੱਚੋਂ ਦਿੱਤੀ ਜਾਂਦੀ ਆ। ਬਟ ਤੁਹਾਡੀ ਗੱਲ ਠੀਕ ਹੈ ਕਿ ਕਈ ਵਾਰੀ ਹੁਣ ਜਿੱਦਾਂ ADGP ਸਾਹਿਬ ਇੱਕ ਪ੍ਰਪੋਜ਼ਲ ਬਣਾ ਰਹੇ ਆ ਕਿ ਉਹ ਐਟਲੀਸਟ ਪ੍ਰੋਜੈਕਟ ਕਰਕੇ ਵੀ ਕੈਨ ਡਿਮਾਂਡ ਫੋਰ ਮੋਰ ਰਿਕਰੂਟਮੈਂਟ, ਸੈਂਕਸ਼ਨ ਸਟਰੈਂਥ ਵਧਾਈ ਜਾ ਸਕਦੀ ਆ। ਜਿੱਦਾਂ ਟ੍ਰੈਫਿਕ ਵਾਲਿਆਂ ਨੂੰ, ਉਹ ਹੁਣ ਟ੍ਰੈਫਿਕ ਵਿੰਗ ਬਣਾ ਰਿਹਾ ਪ੍ਰਪੋਜ਼ਲ, ਉਹ ਡਿਮਾਂਡ ਕਰਨਗੇ ਕਿ ਸਾਨੂੰ ਇੰਨੇ ਕਾਂਸਟੇਬਲਸ ਦੀ ਜ਼ਰੂਰਤ ਆ। ਸੋ ਹੋਏਗਾ ਉਸੇ ਨਫਰੀ ਤੋਂ, ਬਟ ਸੈਂਕਸ਼ਨ ਸਟਰੈਂਥ ਇਨਕਰੀਜ਼ ਕਰਕੇ ਰਿਕਰੂਟਮੈਂਟ ਵਧਾਈ ਜਾ ਸਕਦੀ। दोनों की वर्किंग में बहुत अंतर है। अगर पंजाब पुलिस का ट्रैफिक मुलाजिम करा वो ट्रैफिक में होल्ड मतलब सिंसियरली वो नहीं कर पाते, मतलब उन्होंने पता नहीं की ट्रेनिंग है, वो या तो एक तरफ की ट्रैफिक चलाई जा रहे हैं उन्हें पता ही नहीं है। चंडीगढ़ में तुम देखोगे वो बैलेंस कर भी चला रहे। हाँ चलो एक जगह नु दूसरे जगह में कंपैरिजन करना बड़ा औखा काम हो जाता है। इंफ्रास्ट्रक्चर इश्यूज भी होते हैं, चंडीगढ़ का लोन खाते हैं इस करके।